ਸਾਰੇ ਖੁਸ਼ ਨੇ, ਸਾਰਿਆਂ ਨੂੰ ਮਿਲਦਾ ਹੈ। ਸੇਵੇ ਸੇਵੇ ਰਿਜੀ ਕਸਮ ਬਾਹੇ ਠਾਕਰ ਕਾਹੇ ਮਨ ਪਾਉ ਕਰਿਆ। ਉਹ ਰੋਂਦੇ ਪਿੱਟਦੇ ਨਹੀਂ, ਉਹ ਸ਼ੁਕਰਾਨੇ ਦੇ ਭਾਣੇ ਚ ਰਹਿੰਦੇ ਆ, ਰੋੜ ਚੁਗਦੇ ਹਰੀ ਦਾ ਨਾਮ ਜਪਦੇ, ਤੇਰੇ ਨਾਲੋਂ ਪੰਛੀ ਚੰਗੇ ਆ। ਚੁੱਕ ਕੇ ਰੋੜ ਖਾਂਦੇ ਆ, ਹਰੀ ਦਾ ਨਾਮ ਜਪਦੇ ਆ, ਉਹਨਾਂ ਨੂੰ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ। 84 ਲੱਖ ਜੋ ਨੇ, ਤੂੰ ਦੋ ਜੀਆਂ ਦਾ ਇੱਕ ਜੋ ਆਖਦਾ, ਦੋ ਦਾ ਫਿਕਰ ਕਰਦਾ ਹੈ। ਇੰਨਾ ਫਿਕਰਵਾਨ ਹੋਇਆ ਪਿਆ ਹੈ ਕਿ ਤੈਨੂੰ ਤਾਂ ਹੱਥਾਂ ਪੈਰਾਂ ਦੀ ਪਈ ਹੈ ਦੋ ਬੱਚਿਆਂ ਪਿੱਛੇ, ਤੇ ਪਰਮਾਤਮਾ ਦੇ ਬੱਚੇ ਤੇਰੀਆਂ ਵਿੱਥਾਂ ਦੇ ਵਿੱਚ, ਖੁੱਡਾਂ ਦੇ ਵਿੱਚ, ਘਰ ਦੇ ਵਿੱਚ, ਛੱਤਾਂ ਤੇ, ਪਤਾ ਹੀ ਨਹੀਂ ਕਿੰਨੇ ਕੂੜੇ ਸਾਰੇ ਪੇਟ ਭਰਦੇ ਆ। ਸਾਰਿਆਂ ਨੂੰ ਰੱਬ ਦੇ ਰਿਹਾ ਹੈ। ਪੜ੍ਹੋ ਕੰਕੜ ਚੁਗਦੇ ਥਲਾਂ ਦੇ ਵਿੱਚ ਵਸਦੇ, ਰੱਬ ਦੀ ਨਾ ਆਸ ਛੱਡਦੇ ਪੰਛੀ, ਪੰਛੀ ਰੱਬ ਦੀ ਨਾ ਆਸ ਛੱਡਦੇ ਕੰਕੜ ਚੁਗਦੇ ਥਲਾਂ ਦੇ ਵਿੱਚ ਵਸਦੇ, ਕੰਕੜ ਚੁਗਦੇ ਚੁਗਦੇ ਥਲਾਂ ਦੇ ਵਿੱਚ ਵਸਦੇ, ਰੱਬ ਦੀ ਨਾ ਆਸ ਛੱਡਦੇ ਪੰਛੀ, ਪੰਛੀ ਰੱਬ ਦੀ ਮਾਇਆਸ ਛੱਡਦੇ ਕੰਕੜ ਚੁਗਦੇ ਚੁਗਦੇ ਥਲਾਂ ਦੇ ਉੱਤੇ ਵਸਦੇ ਕੰਕੜ ਚੁਗਦੇ, ਕੰਕੜ ਚੁਗਦੇ ਥਲਾਂ ਦੇ ਵਿੱਚ ਵਸਦੇ ਰੱਬ ਦੀ ਮਾਇਆਸ ਛੱਡਦੇ ਕੰਕੜ ਚੁਗਦੇ ਚੁਗਦੇ ਥਲਾਂ ਦੇ ਵਿੱਚ ਵਸਦੇ ਰੱਬ ਦੀ ਮਾਇਆਸ ਛੱਡਦੇ ਪੰਛੀ, ਪੰਛੀ ਰੱਬ ਦੀ ਮਾਇਆਸ ਛੱਡਦੇ ਕੰਕੜ ਚੁਗਦੇ ਚੁਗਦੇ ਥਲਾਂ ਦੇ ਵਿੱਚ ਦੇ ਥਲਾਂ ਦੇ ਵਿੱਚ ਵਸਦੇ ਕੰਕੜ ਚੁਗਦੇ ਚੁਗਦੇ ਥਲਾਂ ਦੇ ਵਿੱਚ ਵਸਦੇ ਰੱਬ ਦੀ ਮਾਇਆਸ ਛੱਡਦੇ ਪੰਛੀ, ਪੰਛੀ ਰੱਬ ਦੀ ਮਾਇਆਸ ਛੱਡਦੇ ਕੰਕੜ ਚੁਗਦੇ ਥਲਾਂ ਦੇ ਵਿੱਚ ਵਸਦੇ ਸੂਰ ਵਾਲਾ ਸਿੱਖ ਜਿਹਨੂੰ ਬੰਨ ਕੇ ਘਰ ਰੱਖਿਆ ਹੋਇਆ ਹੈ, ਇਹ ਸਿਦਕਵਾਨ ਸਿੱਖ ਨੇ, ਬਹੁਤ ਭਰੋਸੇ ਵਾਲੇ, ਬਹੁਤ ਗੁਰਬਾਣੀ ਤੇ ਗੁਰੂ ਦੇ ਨਾਲ ਜੁੜੇ ਹੋਏ ਨੇ, ਹਰ ਵੇਲੇ ਸਿਮਰਦੇ ਆ, ਜਪਦੇ ਆ। ਘਰ ਵੀ ਸੰਭਾਲਦੇ ਆ, ਸਤਿਗੁਰਾਂ ਨਾਲ ਵੀ ਸੇਵਾ ਕਰਦੇ ਆ। ਇਸ ਸਿੱਖ ਨੂੰ ਵੀ ਨਿਗਰਾਨੀ ਦੇ ਵਿੱਚ ਪੂਰਾ ਰੱਖਦੇ ਹਾਂ ਕਿ ਜਾਨ ਸਾਡੇ ਗੁਰੂ ਦਾ ਬਚਨ ਹੈ, ਅਸੀਂ ਜਾਣ ਨਹੀਂ ਦੇਣਾ। ਉਧਰ ਪਰਿਵਾਰ ਦੋ ਦਿਨ ਤਾਂ ਭੁੱਖਾ ਰਿਹਾ, ਦੋ ਦਿਨ ਤਾਂ ਰੋਟੀ ਖਾਧੀ ਜੋ ਦੇ ਕੇ ਆਇਆ ਸੀ, ਤੀਜੇ ਦਿਨ ਪਾਣੀ ਵਿੱਚ ਪਾਣੀ ਪੀ ਕੇ ਗੁਰੂ ਦਾ ਨਾਮ ਜਪ ਕੇ ਸਬਰ ਵਿੱਚ, ਸਬਰ ਆਪੇ ਮਾਲਕ ਦਿੰਦਾ। ਜੈਸਾ ਸਮਾਂ ਆ ਜੇ ਪਰਮੇਸ਼ਰ ਸਬਰ ਦਿੰਦਾ ਹੈ, ਸੰਤੋਖ ਦਿੰਦਾ ਹੈ। ਮਹਾਂਪੁਰਖਾਂ ਦੀ ਸੰਗਤ ਵਿੱਚ ਸਭ ਕੁਝ ਹੀ ਦੇਖਿਆ,
ਸਬਰ ਦਿੰਦਾ ਹੈ, ਸੰਤੋਖ ਬਖਸ਼ਦਾ ਹੈ। ਪਿੰਡ ਵਾਲਿਆਂ ਨੇ ਨੇੜੇ ਨੇੜੇ ਘਰਾਂ ਨੇ ਸਲਾਹ ਕੀਤੀ ਵੀ ਇਹਨਾਂ ਦਾ ਸਿੱਖ ਪਤੀ ਜਿਹੜਾ ਹੈ ਉਹ ਮਜ਼ਦੂਰੀ ਕਰਦਾ, ਕਮਾਉਂਦੇ ਖਾਂਦੇ ਨੇ, ਤੇ ਹੁਣ ਉਹ ਆਇਆ ਹੀ ਨਹੀਂ ਗੁਰੂ ਕੋਲ ਗਿਆ। ਥੋੜਾ ਥੋੜਾ ਰਾਸ਼ਨ ਸਾਰਿਆਂ ਨੇ ਪੰਜ ਪੰਜ ਸੇਰ ਅੰਨ ਇਕੱਠਾ ਕਰਕੇ ਦੇ ਤਾ ਵੀ ਤੁਸੀਂ ਆਪਣਾ ਪਕਾਓ ਤੇ ਖਾਓ ਤੇ ਸਿੱਖ ਆ ਜਾਏਗਾ, ਫਿਰ ਆਪੇ ਪ੍ਰਬੰਧ ਕਰ ਲਏਗਾ। ਅੰਦਰ ਦਇਆ ਹੈ। ਇਸ ਪਰਿਵਾਰ ਨੂੰ ਪੰਜ ਪੰਜ ਸੇਰ ਅਨਾਜ ਸਾਰੇ ਘਰਾਂ ਨੇ ਇਕੱਠਾ ਕਰਕੇ ਦਿੱਤਾ। ਇੱਧਰ ਗੁਰੂ ਦੀ ਕੜਾ ਕੀ ਵਰਤੀ ਕਿ ਸਿੱਖ ਦੇ ਘਰ ਚੋਂ ਸੱਪ ਨਿਕਲਾਇਆ। ਜੋ ਸੱਪ ਨਿਕਲਿਆ ਤੇ ਇਹਨਾਂ ਦੇ ਵੱਡੇ ਲੜਕੇ ਨੇ ਸੱਪ ਨੂੰ ਮਾਰਤਾ, ਮਾਰ ਕੇ ਕੋਠੇ ਤੇ ਸਿੱਟਤਾ। ਕੋਠੇ ਤੇ ਸਿੱਟਿਆ ਸੱਪ ਤੇ ਗਿਰਜਾ ਆਕਾਸ਼ ਵਿੱਚ ਘੁੰਮਦੀਆਂ ਨਾ। ਗਿਰਜਾ ਘੁੰਮਦੀਆਂ ਆਕਾਸ਼ ਵਿੱਚ। ਹੁਣ ਭਾਈ ਬੰਦ ਕਰੋ, ਗਏ ਨੇ ਬਾਬੇ। ਮੈਂ ਇੱਕ ਦੋ ਵਾਰੀ ਚਾਂਸ ਆਪਣੇ ਪਿੰਡ ਵੇਖਿਆ ਸੀ। ਆ ਜਿਹੜੀ ਪੈਰਾਂ 'ਚ ਬੀਬੀਆਂ ਪਾਉਂਦੀਆਂ ਹੁੰਦੀਆਂ ਸੀ ਝਾਂਜਰਾਂ, ਇਹ ਗਿਰਜਾ ਚੱਕ ਕੇ ਲੈ ਜਾਂਦੀਆਂ ਹੁੰਦੀਆਂ ਸੀ। ਪੈਰਾਂ ਦੀਆਂ ਝਾਂਜਰਾਂ ਨਾ ਪਿੰਡਾਂ 'ਚ ਬੀਬੀਆਂ ਉਸ ਸਮੇਂ ਚਾਂਦੀ ਦੀਆਂ ਬਹੁਤ ਪਾਉਂਦੀਆਂ ਸੀ, ਹੁਣ ਨਹੀਂ ਪਾਉਂਦੀਆਂ। ਨਾਲ ਕਿਹਾ ਜਾਂਦਾ ਸੀ ਬਾਹਰ ਨਾ ਰੱਖੇ ਹੋਏ ਚੱਕ ਕੇ ਲੈ ਜਾਈ, ਗਿਰਜਾਂ ਬਹੁਤ ਹੁੰਦੀਆਂ ਸੀ, ਚੱਕ ਕੇ ਲੈ ਵੀ ਜਾਂਦੀਆਂ ਸੀ। ਕਈਆਂ ਨੂੰ ਲੱਭਦੀਆਂ ਵੀ ਸੀ ਵੀ ਮੈਨੂੰ ਝਾਂਜਰ ਇੱਥੋਂ ਲੱਭੀ, ਇੱਥੋਂ ਲੱਭੀ। ਇਹ ਪਿੰਡ ਵਿੱਚ ਮੈਂ ਸੀਨ ਵੇਖੇ ਸੀ, ਸਿੱਖ ਦੇ ਪੁੱਤ ਨੇ ਸੱਪ ਮਾਰ ਕੇ ਨਾ ਕੋਠੇ 'ਤੇ ਸਿੱਟਦਾ। ਉੱਧਰ ਕਿਸੇ ਦੂਰਾ ਹਾਰ ਸੋਨੇ ਹੀਰੇ ਮੋਤੀਆਂ ਦਾ ਜੜਤ ਕਿਸੇ ਬਾਦਸ਼ਾਹ ਦੇ ਘਰੋਂ ਇਲਣੇ ਚੱਕਿਆ, ਆਕਾਸ਼ ਘੁੰਮ ਰਹੀ ਸੀ। ਉਹਦੀ ਨਿਗਾਹ ਸੱਪ ਤੇ ਪਈ, ਉਹ ਹਾਰ ਰੱਖ ਗਈ ਤੇ ਸੱਪ ਚੱਕ ਕੇ ਲੈ ਗਈ। ਇਹ ਗੁਰੂ ਗੋਬਿੰਦ ਸਿੰਘ ਜੀ ਡੱਲੇ ਨੂੰ ਬਚਨ ਸੁਣਾ ਰਹੇ ਨੇ ਕਿ ਡੱਲਿਆ ਮਨ ਧਰ, ਸਾਡੇ ਨਾਲ ਜਾਣ ਦਾ ਪਿੱਛੇ ਫਿਕਰ ਨਾ ਕਰਕੇ, ਮੇਰਾ ਰਾਜ, ਮੇਰੀਆਂ ਫੌਜਾਂ, ਮੇਰੇ ਬੱਚੇ, ਫਿਕਰ ਨਾ ਕਰ, ਸਾਡੇ ਸੰਗ ਚੱਲ ਡੱਲਿਆ, ਅਸੀਂ ਤੈਨੂੰ ਨਾਲ ਲੈ ਕੇ ਜਾਣਾ, ਅਸੀਂ ਦੱਖਣ ਦੇਸ਼ ਵਿੱਚ ਜਾ ਰਹੇ ਹਾਂ। ਜਦੋਂ ਹਾਰ ਮਿਲ ਗਿਆ ਪਰਿਵਾਰ ਬੜਾ ਖੁਸ਼ ਹੋਇਆ। ਕੀਮਤ ਉਸ ਸਮੇਂ ਬਾਜ਼ਾਰ 'ਚ ਜੌਹਰੀ ਕੋਲ ਜਾ ਕੇ ਪਾਈ ਤੇ 1.25 ਲੱਖ ਦਾ, ਉਹਨਾਂ ਸਮਿਆਂ 'ਚ ਹਾਰ 1.25 ਲੱਖ, ਲੱਖ ਰੁਪਈਆ ਕਿਸੇ ਅਮੀਰ ਕੋਲ ਨਹੀਂ ਹੁੰਦਾ ਸੀ। ਉਹ 1.25 ਲੱਖ ਦਾ ਹਾਰ ਤੇ ਇਹ ਮਜ਼ਦੂਰੀ ਕਰਕੇ ਖਾਣ ਵਾਲੀ, ਇਹਨਾਂ ਨੇ ਫਿਰ ਘਰ ਦੇ ਕੰਮ ਚਲਾਏ, ਕੋਠੀਆਂ, ਮਹਿਲ, ਬਾਗ ਬਗੀਚੇ, ਥਾਵਾਂ ਲਈਆਂ, ਸਾਰੇ ਘਰ ਦੇ ਵਰਤਣ ਵਾਲੇ ਸਮਾਨ ਲਿਆਂਦੇ, ਚੰਗੇ ਅਮੀਰ ਬਣ ਕੇ ਬੈਠ ਗਏ 6 ਮਹੀਨਿਆਂ 'ਚ। ਆਖੋ ਸ੍ਰੀ ਵਾਹਿਗੁਰੂ।